ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ YouTube ਚੈਨਲ ਕੁਲਦੀਪ ਆਟੋ ਇਲੈਕਟ੍ਰਿਕ ਸੈਂਟਰ 'ਤੇ। ਅੱਜ ਦੀ ਵੀਡੀਓ ਲੈ ਕੇ ਆਏ ਜੀ ਪਲਸਰ ਆਇਆ ਜੀ 135। ਉਹਨੂੰ ਆਪਾਂ ਲਾਉਣੀ ਆ G1 ਲਾਈਟ। ਸਟੀਲ ਵੀ ਚੱਲਦੀ ਹੈ ਅਤੇ ਫਲੈਸ਼ ਵੀ ਚੱਲਦੀ ਹੈ। 2 in 1 ਆ ਅਤੇ ਓਰੀਜਨਲ ਲਾਈਟ ਹੈ ਬਿਲਕੁਲ ਜੀ, ਅਤੇ ਬੜੀ ਫਸਟ ਕਲਾਸ ਲਾਈਟ ਹੈ। ਅਤੇ ਫਿਟਿੰਗ ਕਰਦੇ ਆ ਦਿਖਾਉਂਦੇ ਹਾਂ ਤੁਹਾਨੂੰ ਅੱਜ। ਅਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ ਜੀ।